ਐਮਐਸਯੂ ਦੀ ਸੂਬਾ ਕਮੇਟੀ ਵੱਲੋਂ ਪੰਜਾਬ ਸਰਕਾਰ ਖਿਲਾਫ ਉਲੀਕੇ ਗਏ ਕਲਮ ਛੋੜ ਹੜਤਾਲ ਪ੍ਰੋਗਰਾਮ ਦਾ ਸਮਰਥਨ ਕਰਦੇ ਹੋਏ ਤਹਿਸੀਲ ਕੰਪਲੈਕਸ ਅਮਲੋਹ ਦੇ ਸਮੁੱਚੇ ਮੁਲਾਜ਼ਮਾਂ ਦੇ ਵੱਲੋਂ ਕੰਪਲੈਕਸ ਅਮਲੋਹ ਅੱਗੇ ਬੈਠ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਹੱਕੀ ਮੰਗਾਂ ਨੂੰ ਲਾਗੂ ਨਾ ਕਰਨ ਤੇ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਤਹਿਸੀਲ ਪ੍ਰਧਾਨ ਰੁਪਿੰਦਰ ਸਿੰਘ ਹੈਪੀ ਨੇ ਦੱਸਿਆ ਕਿ ਉਨ੍ਹਾਂ ਵੱਲੋਂ ਸਟੇਟ ਬੋਡੀ ਦੇ ਸੱਦੇ ਤੇ 13 ਫਰਵਰੀ ਤੋਂ ਲੈ ਕੇ 17 ਫਰਵਰੀ ਤੱਕ ਕਲਮ ਛੋੜ ਹੜਤਾਲ ਦੌਰਾਨ ਮੁਕੰਮਲ ਕੰਮਕਾਜ ਬੰਦ ਰੱਖਿਆ ਜਾਵੇਗਾ। ਉਨ੍ਹਾਂ ਦਾ ਕਹਿਣਾ ਹੈ ਕਿ ਜਦ ਤੱਕ ਮੁਲਾਜ਼ਮਾਂ ਦੀਆਂ ਹੱਕੀ ਮੰਗਾਂ, ਪੈਨਸ਼ਨ ਸਕੀਮ ਬਹਾਲ ਕਰਨੀ, ਮੁਲਾਜ਼ਮਾਂ ਨੂੰ 25 ਮਹੀਨਿਆਂ ਦਾ ਬਕਾਇਆ DA ਤੁਰੰਤ ਦੇਣਾ, ਨਵੀਂ ਭਰਤੀ ਨੂੰ ਬੇਸਿਕ ਪੇ ਦੀ ਬਜਾਏ ਪੂਰੀ ਤਨਖਾਹ ਤੇ ਭਰਤੀ ਕਰਨਾ ਆਦਿ ਜਿਹੜੀਆਂ ਉਨ੍ਹਾਂ ਦੀਆਂ ਮੰਗਾਂ ਨੇ ਉਨ੍ਹਾਂ ਨੂੰ ਪੂਰਾ ਨਹੀਂ ਕੀਤਾ ਜਾਂਦਾ ਤਦ ਤੱਕ ਆਪਣਾ ਸੰਘਰਸ਼ ਕਰਦੇ ਰਹਿਣਗੇ। ਅਸੀਂ ਜੋ ਅੱਜ ਮੁਲਾਜ਼ਮ ਸਮੁੱਚੇ ਮੁਲਾਜ਼ਮ ਵਰਗ ਵੱਲੋਂ ਤਹਿਸੀਲ ਕੰਪਲੈਕਸ ਦੇ ਵਿੱਚ ਕਲਮ ਛੋੜ ਹੜਤਾਲ ਕਰਕੇ ਮੁਕੰਮਲ ਕੰਮ ਬੰਦ ਕੀਤਾ ਗਿਆ, ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੂਰਾ ਉਹਨਾਂ ਦਾ ਉਸ ਹੜਤਾਲ ਦਾ ਸਮਰਥਨ ਕਰਦੇ ਹਾਂ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਜੋ ਵਾਅਦੇ ਮੁਲਾਜ਼ਮਾਂ ਨਾਲ ਕਰੇ ਸੀਗੇ ਉਹ ਕਿਸੇ ਵੀ ਵਾਅਦੇ ਦੇ ਉੱਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਖਰੀ ਨਹੀਂ ਉਤਰੀ। ਨਾ ਉਹਨਾਂ ਨੂੰ DA ਕਿਸ਼ਤ ਦਿੱਤੀ ਹੈ, ਨਾ ਸੇਵਾ ਪੇ ਕਮਿਸ਼ਨ ਲਾਗੂ ਕੀਤਾ ਹੈ, ਉੱਤੋਂ ਦੀ ਜਿਹੜਾ ਹੈਗਾ 200 ਰੁਪਏ ਪ੍ਰਤੀ ਮਹੀਨਾ ਉਹਨਾਂ ਦੀ ਤਨਖਾਹ ਦੇ ਵਿੱਚੋਂ ਕਟੌਤੀ ਕੀਤੀ ਜਾ ਰਹੀ ਹੈ, ਉਹ ਵੀ ਸਰਕਾਰ ਨੂੰ ਬੰਦ ਕਰਨੀ ਚਾਹੀਦੀ ਹੈ। ਮੈਂ ਕੈਪਟਨ ਅਮਰਿੰਦਰ ਸਿੰਘ ਸਰਕਾਰ ਨੂੰ ਅਪੀਲ ਕਰਦਾ ਕਿ ਮੁਲਾਜ਼ਮਾਂ ਦੀਆਂ ਮੰਗਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ, ਕਿਉਂਕਿ ਜੋ ਵੀ ਕੰਮਕਾਰ ਲਈ ਆਉਂਦੇ ਨੇ ਦਫ਼ਤਰਾਂ ਦੇ ਵਿੱਚ ਵਿਅਕਤੀ ਆਉਂਦੇ ਨੇ ਉਹਨਾਂ ਨੂੰ ਖੱਜਲ ਖੁਆਰੀ ਤੋਂ ਰੋਕਿਆ ਜਾਵੇ। ਜੇ ਮੁਲਾਜ਼ਮਾਂ ਦਾ ਇਹ ਸੰਘਰਸ਼ ਚੱਲਦਾ ਰਿਹਾ ਤਾਂ ਜਿਹੜਾ ਹੈਗਾ ਜਨ ਜੀਵਨ ਤਾਂ ਕੀ ਠੱਪ ਹੋਣਾ, ਪੰਜਾਬ ਦਾ ਸਮੁੱਚਾ ਜਿਹੜਾ ਹੈਗਾ ਸਿਸਟਮ ਹੀ ਤਹਿਸ ਨਹਿਸ ਹੋ ਕੇ ਰਹਿ ਜੂਗਾ। ਅੱਜ ਅਸੀਂ ਸਾਰੇ ਸਾਥੀ SDM ਆਫਿਸ ਵੱਲੋਂ, ਤਹਿਸੀਲ ਆਫਿਸ ਵੱਲੋਂ ਸਾਰੇ ਮੁਲਾਜ਼ਮ ਸੇਵਾਦਾਰ ਪ੍ਰਧਾਨ ਜੀ ਬੈਠੇ ਨੇ, ਪਟਵਾਰੀ ਨੂੰ ਅਮਲੋਹ ਦੇ ਸੂਬ ਸਾਹਿਬ, ਅਸੀਂ ਅੱਜ ਇੱਥੇ ਬੜੇ ਦੁਖੀ ਹਿਰਦੇ ਨਾਲ ਮਤਲਬ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ। ਅਸੀਂ ਆਪਣਾ ਕੰਮਕਾਰ ਛੱਡ ਕੇ ਜਨਤਾ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ ਅਤੇ ਨਾ ਹੀ ਆਪਣਾ ਕੰਮਕਾਰ ਛੱਡਣਾ ਚਾਹੁੰਦੇ। ਅਸੀਂ ਬਹੁਤ ਮਜਬੂਰ ਹੋ ਕੇ ਇਹ ਕਦਮ ਚੁੱਕਿਆ ਹੈ ਵੀ ਸਾਨੂੰ ਸਾਡੀਆਂ ਜਿਹੜੇ ਰਾਈਟ ਨੇ, ਸਾਡੇ ਹੱਕ ਨੇ, ਉਹ ਵੀ ਨਹੀਂ ਦਿੱਤੇ ਜਾ ਰਹੇ। ਫੋਰ ਇਗਜ਼ਾਮਪਲ 1-1-17 ਤੋਂ DA DU ਸੀਗਾ, ਉਹ ਵੀ ਨੇ ਸਰਕਾਰ ਨੇ ਸਾਨੂੰ 6% ਦੇ ਕੇ 1-1-2-19 ਤੋਂ ਇੱਕ ਮਜ਼ਾਕ ਹੀ ਕੀਤਾ ਸਾਡੇ ਨਾਲ, ਜਦੋਂ ਕਿ ਫਿਰ 25 ਮਹੀਨੇ ਦਾ ਉਹਦੇ ਬਾਰੇ ਵੀ ਇਹਨਾਂ ਨੇ ਕੋਈ ਦੱਸਿਆ ਵੀ ਉਹ 25 ਮਹੀਨੇ ਦਾ ਕੀ ਬਣੂਗਾ, ਕਦੋਂ ਮਿਲੂਗਾ। ਐਵੇਂ ਜਿਹੜੀ ਹੈਗੀ ਹੈ ਪੇ ਕਮਿਸ਼ਨ ਦੀ, ਵਿੱਤ ਕਮਿਸ਼ਨ ਦੀ ਰਿਪੋਰਟ ਹੈ, ਉਹ ਵੀ ਇਹਨਾਂ ਨੇ ਸਮਾਂ ਵਧਾ ਕੇ 31-12-2019 ਕਰਤਾ, 3 ਸਾਲ ਤਕਰੀਬਨ ਹੋ ਜਾਣਗੇ ਪੈਂਡਿੰਗ ਕੁਛ ਨਾ ਕੀ। ਉਸ ਤੋਂ ਇਲਾਵਾ ਜਿਹੜੇ ਨਵੇਂ ਕਰਮਚਾਰੀ ਰੱਖੇ ਜਾ ਰਹੇ ਹੈ ਉਹਨਾਂ ਨੂੰ ਵੀ ਜਿਹੜਾ ਹੈਗਾ ਪੇ ਸਕੇਲ 10-300 ਹੀ ਜਾਂ ਉਹਨਾਂ ਦਾ ਬੇਸਿਕ ਪੇ ਜਿਹੜਾ ਵੀ ਜਿਹਦਾ ਬੰਦਾ ਹੈ ਉਹ ਦਿੱਤਾ ਜਾ ਰਿਹਾ, ਉਹ ਵੀ ਸਾਡੀ ਮੇਨ ਮੁੱਖ ਮੰਗ ਹੈ ਵੀ ਉਹ ਜਿਹੜਾ ਪੂਰੀ ਤਨਖਾਹ ਦਿੱਤੀ ਜਾਵੇ ਕਰਮਚਾਰੀ। ਸੰਜੇ ਸੈਣੀ ਦੀ ਸਪੈਸ਼ਲ ਰਿਪੋਰਟ ਦੇ ਨਾਲ ਬਿਊਰੋ ਰਿਪੋਰਟ ਦਾ TV NRI।